परमेश्वर आप सारे आशीष देंगे और अज का ये समा तुसा सारे के लिए वड़ी आशीष के नाल कृपा के नाल भरपूर हो गए। सो असी सारे इस गल को चंगी तरह जानते हैं कि अज ये जी इबादत है वो क्यों रखी गई है। शादी के संबंध शादी दी रस्मां नूं पूरियां करन दे लई सो परमेश्वर दे पाक कलाम बारे असीं थोड़ा समा ध्यान देंगे। शादी दी जिहड़ी रस्मां आ इह करन वास्ते सानूं दो चार मिंट ही लगणे आ, पर असीं सारे जाणदे हाँ कि इह पूरी जिंदगी दे लई शादी दी रस्म जिहड़ी पढ़ी जाती है। इस लई जिवें अज दविंदर कुमार ते किरणजीत कौर परमेश्वर के वचन के नाल शादी के बंधन च बचण जा रहे हैं तो खुदा का वड्डा फजल है, क्योंकि शादी की रस्मों नूं तो दो चार मिनट लगने हैं पर पूरी जिंदगी भर के लिए एक दूजे के प्रति वफादार रहना यह परमेश्वर की कृपा के द्वारा ही हो सकता है। इसलिए जिहड़ा जिंदगी दिंदा है जिहड़ा जीवन च सफल करता है उहदे पाक कलाम नूं साडे लई जानना साडे लई समझना बड़ा जरूरी है। जदों असीं पाक कलाम नूं समझदे हाँ तो फिर परमेश्वर जिंदगी भर अपनी कृपा नूं साडे उत्ते बहाल करता है तो सानूं संसार दे लई बरकत का कारण बनाउंदा है। सो इस लई शादी का मतलब जिहड़ा आ दो जिंदगियां का मिलाप है और दूसरे लफ्ज़ां दे विच एक नवे घर की शुरुआत है। तो असी जानते जिहड़ा घर बनता है वह नींह तो शुरू हुंदा है, जे घर की नींह मजबूत होवे तो जिन्हें मर्जी मीह देवियां चखड़ तूफान आउंदे रहन वह घर स्थिर रहिंदा है। इस तरह गृहस्थी जीवन का घर भी उदों ही स्थिर रहिंदा है जदों साडी जिंदगी का आधार परमेश्वर का पवित्र वचन है। इसलिए पाक कलाम दे विच लिखिया गया पहला करिंथिया 3 अध्याय उहदी 10 आयत असीं पढ़ांगे, पढ़िए और ध्यान दे नाल सुनिए। पहला करिंथिया 3 अध्याय उहदी 10 आयत इत्थे लिखिया मसीह की कृपा जिहड़ी मेरे उत्ते हुई है, चाहे रूहानी सेवा की गल चाहे जमीनी रिश्ते नातियां की गल, यह भी एक दूजे का सहयोग है। पहला करिंथिया 3 अध्याय उहदी 10 आयत परमेश्वर की कृपा के अनुसार जो मैनु दान हुई है मैं सियाने राज मिस्त्री वांग नी रखी। हाँ, सियाने राज मिस्त्री की तरह मैं नी रखी है और वो लिखिया अगे कि नी प्रभु यीशु मसीह है, जिन्हां जिंदगियां का आधार प्रभु यीशु मसीह है। सर्वशक्तिमान परमेश्वर उन्हां जिंदगियां नूं सारी दुनिया लई बरकत का कारण बनाउंदा है। इसलिए खुदा का कलाम बयान करता कि सियाने राज मिस्त्री की तरह मैसन की तरह जिहड़ा सियाना राज मिस्त्री है वह जदों घर बनाउंदा है तो आने वाले 10, 20, 30, 40, 50, 60 सालों वेखता है, वो मुताबक ही वह घर की नींह जिहड़ी आ डूंघी पुट के शुरू करता है कि आने वाले समय च मीह भी आने नेरियां भी आनियाँ झक्खड़ भी आने तूफान भी आने ने। जे घर की नींह डूंगी होगी मजबूत होगी तो मीह नेरियां झक्खड़ तूफान उस घर का कोई भी नुकसान कर नहीं सकते। सियाने राज मिस्त्री की ये निशानी है, ये बुद्ध का प्रमाण है। इस तरह परमेश्वर का पवित्र वचन सिखाता जिथे शादी एक खुशी है उत्थे बहुत वड्डी जिम्मेवारी भी है। इसलिए प्रभु यीशु मसीह ने आख्या मत्ती दी अंजील 7 अध्याय उहदी 24 आयत पढ़िए ते ध्यान दे नाल सुणिए। सो हरेक जो मेरे ये वचन सुनदा अते उहना उत्ते चलदा है, हरेक जिहड़ा ये वचन सुनदा ते उहदे उत्ते चलदा आ वो उस बुद्धवान वर्गा जाणिया जाएगा, उस सियाने राज मिस्त्री की तरह जाणिया जाएगा जिहने पत्थर उत्ते अपना घर बनाया, जिहने घर बनाउण लग्गिया डूंघे नीं पुट के चट्टान दे उत्ते पत्थर दे उत्ते घर बनाया अते मीह
ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ ਉਸ ਘਰ ਨੂੰ ਧੱਕਾ ਮਾਰਿਆ ਉਹ ਘਰ ਟਿੱਠਿਆ ਨਹੀਂ ਕਿਉਂਕਿ ਉਹਦੀ ਨੀਂ ਚਟਾਨ ਉੱਤੇ ਸੀ ਉਹਦੀ ਨੀਂ ਪੱਥਰ ਦੇ ਉੱਤੇ ਸੀ ਇਸ਼ਾਰਾ ਉਸ ਗੱਲ ਵੱਲ ਹੈ ਕਿ ਜਿਨ੍ਹਾਂ ਜ਼ਿੰਦਗੀਆਂ ਦਾ ਆਧਾਰ ਪਰਮੇਸ਼ਰ ਦਾ ਪਵਿੱਤਰ ਵਚਨ ਹੈ ਇਹ ਸੰਸਾਰ ਦੇ ਵਿੱਚ ਸੁਭਾਵਿਕ ਹੀ ਹੈ ਮੀਂਹ ਹਨੇਰੀ ਝੱਖੜ ਤੂਫਾਨ ਦਾ ਆਉਣਾ ਪ੍ਰਕਿਰਤੀ ਦੇ ਵਿੱਚ ਉਥਲ ਪੁਥਲ ਹੋਣੀ ਸਧਾਰਨ ਜਿਹੀ ਗੱਲ ਵਾ ਜੇ ਧੁੱਪ ਨਿਕਲੀ ਆ ਪਤਾ ਨਹੀਂ ਕਿਹੜੇ ਵੇਲੇ ਬੱਦਲ ਆ ਜਾਣੇ ਆ ਕਿਹੜੇ ਵੇਲੇ ਬਾਰਿਸ਼ ਹੋਣ ਲੱਗ ਪੈਣੀ ਆ ਪ੍ਰਕਿਰਤੀ ਦੇ ਵਿੱਚ ਉਥਲ ਪੁਥਲ ਹੁੰਦੀ ਆ ਇਸੇ ਤਰ੍ਹਾਂ ਸਾਡੇ ਪਰਿਵਾਰਾਂ ਦੇ ਵਿੱਚ ਘਰਾਂ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਦਾ ਹੋਣਾ ਸਧਾਰਨ ਜਿਹੀ ਗੱਲ ਵਾ ਪਰ ਜੇ ਜ਼ਿੰਦਗੀ ਦਾ ਆਧਾਰ ਪਰਮੇਸ਼ਰ ਦਾ ਪਵਿੱਤਰ ਵਚਨ ਹੈ ਤੇ ਉੱਠਣ ਵਾਲੀਆਂ ਛੋਟੀਆਂ ਮੋਟੀਆਂ ਗੱਲਾਂ ਸਾਡੇ ਗ੍ਰਹਿਸਥੀ ਜੀਵਨ ਦੇ ਪਰਿਵਾਰ ਦੇ ਵਿੱਚ ਕੋਈ ਵੀ ਹਾਨੀ ਬਚਾ ਨਹੀਂ ਸਕਦੀਆਂ ਇਸੇ ਲਈ ਲਿਖਿਆ ਉਹ ਜਿਹੜੇ ਬੁੱਧਵਾਨ ਹਨ ਉਹ ਖੁਦਾ ਦੇ ਵਚਨ ਨੂੰ ਜਿਹੜੇ ਸੁਣਦੇ ਤੇ ਅਮਲ ਕਰਦੇ ਆ ਉਹਨਾਂ ਦੀ ਜ਼ਿੰਦਗੀ ਉਸੇ ਤਰ੍ਹਾਂ ਦੀ ਆ ਜਿਸ ਤਰ੍ਹਾਂ ਰਾਜ ਮਿਸਤਰੀ ਡੂੰਘੀ ਨੀਂ ਪੁੱਟ ਕੇ ਘਰ ਦੀ ਸ਼ੁਰੂ ਕਰਦਾ ਨੀਂ ਤੇ ਮੀਂਹ ਹਨੇਰੀਆਂ ਝੱਖੜ ਤੂਫਾਨ ਆਉਂਦੇ ਆ ਪਰ ਉਸ ਘਰ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ ਅੱਗੇ ਪੜ੍ਹੀਏ ਕਿਉਂਕਿ ਉਹਦੀ ਨੀਂਹ ਪੱਥਰ ਉੱਤੇ ਤਰੀ ਹੋਈ ਸੀ ਅੱਗੇ ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਨਹੀਂ ਚੱਲਦਾ ਹਰੇਕ ਜਿਹੜਾ ਪਰਮੇਸ਼ਰ ਦਾ ਵਚਨ ਤਾਂ ਸੁਣਦਾ ਆ ਪਰ ਉਹਦੇ ਉੱਤੇ ਚੱਲਦਾ ਨਹੀਂਗਾ ਹਾਂਜੀ ਉਸ ਮੂਰਖ ਵਰਗਾ ਠਹਿਰਾਇਆ ਜਾਵੇਗਾ ਉਸ ਮੂਰਖ ਦੀ ਤਰ੍ਹਾਂ ਠਹਿਰਾਇਆ ਜਾਵੇਗਾ ਜਿਹਨੇ ਆਪਣਾ ਘਰ ਰੇਤ ਉੱਤੇ ਬਣਾਇਆ ਜਿਹਨੇ ਘਰ ਤਾਂ ਬਣਾਇਆ ਪਰ ਘਰ ਰੇਤ ਉੱਤੇ ਬਣਾ ਲਿਆ ਅਤੇ ਮੀਂਹ ਵਰਿਆ ਤੇ ਹੜ ਆਏ ਹਨੇਰੀਆਂ ਵਗੀਆਂ ਉਸ ਘਰ ਨੂੰ ਧੱਕਾ ਮਾਰਿਆ ਉਸ ਘਰ ਨੂੰ ਧੱਕਾ ਮਾਰਿਆ ਉਹ ਘਰ ਟੁੱਟ ਗਿਆ ਅਤੇ ਉਹ ਉਹਦਾ ਵੱਡਾ ਉਹਨਾਂ ਦਾ ਵੱਡਾ ਨੁਕਸਾਨ ਹੁੰਦਾ ਆ ਜਿਨ੍ਹਾਂ ਜ਼ਿੰਦਗੀਆਂ ਦਾ ਆਧਾਰ ਪਰਮੇਸ਼ਰ ਦਾ ਵਚਨ ਨਹੀਂ ਜਿਹੜੇ ਸੁਣਦੇ ਤਾਂ ਹੈਗੇ ਆ ਪਰ ਅਮਲ ਨਹੀਂ ਕਰਦੇ ਉਹਨਾਂ ਜ਼ਿੰਦਗੀਆਂ ਦਾ ਆਧਾਰ ਪਰਮੇਸ਼ਰ ਦਾ ਵਚਨ ਨਹੀਂ ਗਾ ਉਹਨਾਂ ਦੇ ਲਈ ਲਿਖਿਆ ਗਿਆ ਉਸ ਮੂਰਖ ਦੀ ਤਰ੍ਹਾਂ ਨੇ ਜਿਨ੍ਹਾਂ ਨੇ ਘਰ ਤਾਂ ਬਣਾ ਲਿਆ ਪਰ ਘਰ ਰੇਤ ਉੱਤੇ ਬਣਾਇਆ ਮੀਂਹ ਆਏ ਹਨੇਰੀਆਂ ਆਈਆਂ ਝੱਖੜ ਆਏ ਤੂਫਾਨ ਆਏ ਉਹ ਘਰ ਨੂੰ ਧੱਕਾ ਮਾਰਿਆ ਤੇ ਘਰ ਟਿੱਠ ਗਿਆ ਇਸ ਲਈ ਜਿਹੜੀਆਂ ਜ਼ਿੰਦਗੀਆਂ ਪਰਮੇਸ਼ਰ ਦੇ ਵਚਨ ਦੇ ਪ੍ਰਤੀ ਵਫ਼ਾਦਾਰ ਰਹਿੰਦੀਆਂ ਆ ਜਿਹੜੀਆਂ ਜ਼ਮੀਨੀ ਰਿਸ਼ਤੇ ਨਾਤਿਆਂ ਦੇ ਪ੍ਰਤੀ ਵਫ਼ਾਦਾਰ ਰਹਿੰਦੀਆਂ ਸਰਵ ਸ਼ਕਤੀਮਾਨ ਪਰਮੇਸ਼ਰ ਉਹਨਾਂ ਨੂੰ ਸਾਰੀ ਦੁਨੀਆਂ ਦੀ ਬਰਕਤ ਦਾ ਕਾਰਨ ਬਣਾਉਂਦਾ ਹੈ ਇਸ ਲਈ ਪਹਿਲੀ ਗੱਲ ਜਦੋਂ ਅਸੀਂ ਆਪਣੇ ਪਰਮੇਸ਼ਰ ਦੇ ਵਚਨ ਦੇ ਪ੍ਰਤੀ ਵਫ਼ਾਦਾਰ ਹੋਵਾਂਗੇ ਫਿਰ ਅਸੀਂ ਜ਼ਮੀਨੀ ਰਿਸ਼ਤੇ ਨਾਤਿਆਂ ਦੇ ਪ੍ਰਤੀ ਵੀ ਵਫ਼ਾਦਾਰ ਹੋਵਾਂਗੇ ਤੇ ਜਦੋਂ ਵਫ਼ਾਦਾਰ ਹੋਵਾਂਗੇ ਤੇ ਫਿਰ ਪਰਮੇਸ਼ਰ ਸਾਨੂੰ ਦੁਨੀਆ ਦੇ ਬਰਕਤ ਦਾ ਕਾਰਨ ਬਣਾਵੇਗਾ ਇਸੇ ਲਈ ਹਫਸੀਆ ਦੀ ਪੱਤਰੀ 5 ਅਧਿਆਏ ਉਹਦੇ 22 ਅੱਜ ਪੜ੍ਹੀਏ ਬੇਟੇ ਦਵਿੰਦਰ ਕੁਮਾਰ ਦੇ ਲਈ ਜਿਸ ਨੇ ਪਤੀ ਹੋਣ ਦੇ ਹੱਕ ਨੂੰ ਪ੍ਰਾਪਤ ਕਰਨਾ ਆ ਔਰ ਬੇਟੀ ਕਰਨਜੀਤ ਦੇ ਕੌਰ ਦੇ ਲਈ ਕਿਰਨਜੀਤ ਕੌਰ ਦੇ ਲਈ ਜਿਸ ਨੇ ਪਤਨੀ ਹੋਣ ਦੇ ਹੱਕ ਨੂੰ ਪ੍ਰਾਪਤ ਕਰਨਾ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਕਲਾਮ ਬਿਆਨ ਕਰਦਾ ਹਫਸੀਆ ਦੀ ਪੱਤਰੀ 5 ਅਧਿਆਏ ਉਹਦੀ 22 ਹੈ ਹੇ ਪਤਨੀਓ ਤੁਸੀਂ ਆਪਣੇ ਪਤੀਆਂ ਦੇ ਅਧੀਨ ਹੋ ਹੇ ਪਤਨੀਓ ਵਨ ਪਰਸਨ ਦੇ ਲਈ ਨਹੀਂ ਸਿਰਫ ਕਿਰਨਜੀਤ ਕੌਰ ਦੇ ਲਈ ਨਹੀਂ ਜਾਂ ਇੱਕ ਦੇ ਲਈ ਨਹੀਂ ਸਾਰੀ ਦੁਨੀਆ ਦੇ ਲਈ ਸਾਰੇ ਸੰਸਾਰ ਦੇ ਵਿੱਚ ਜਿੰਨੀਆਂ ਔਰਤਾਂ ਨੇ ਪਤਨੀ ਹੋਣ ਦੇ ਹੱਕ ਨੂੰ ਪ੍ਰਾਪਤ ਕੀਤਾ ਆ ਖੁਦਾ ਦਾ ਕਲਾਮ ਹਰ ਇੱਕ ਨੂੰ ਚੇਤਾਰਦਾ ਆ ਹਰ ਇੱਕ ਨੂੰ ਇੱਕ ਵਾਰਨਿੰਗ ਦੇ ਰਿਹਾ ਆ ਹਰ ਇੱਕ ਨੂੰ ਇੱਕ ਜ਼ਿੰਮੇਵਾਰੀ ਦੇ ਰਿਹਾ ਆ ਇਸੇ ਲਈ ਵਚਨ 'ਚ ਲਿਖਿਆ ਹੇ ਪਤਨੀਓ ਤੁਸੀਂ ਇੱਕ ਦੇ ਲਈ ਨਹੀਂ ਸਾਰੀ ਦੁਨੀਆ ਦੇ ਲਈ ਜਿੰਨਿਆਂ ਨੇ ਵੀ ਪਤਨੀ ਹੋਣ ਦੇ ਹੱਕ ਨੂੰ ਪ੍ਰਾਪਤ ਕਰਨਾ ਆ ਉਹਨਾਂ ਸਾਰਿਆਂ ਦੇ ਉੱਤੇ ਪਰਮੇਸ਼ਰ ਦਾ ਵਚਨ ਲਾਗੂ ਹੁੰਦਾ ਆ ਇਸੇ ਲਈ ਲਿਖਿਆ ਪੜ੍ਹੀਏ ਔਰ ਧਿਆਨ ਨਾਲ ਸੁਣੀਏ ਹਨ ਇਹ ਪਤਨੀਓ ਤੁਸੀਂ ਆਪਣੇ ਪਤੀਆਂ ਦੇ ਅਧੀਨ ਹੋਵੋ ਆਪਣੇ ਪਤੀਆਂ ਦੇ ਅਧੀਨ ਹੋਵੋ ਜਿਵੇਂ ਪ੍ਰਭੂ ਦੇ ਕਿੱਦਾਂ ਅਧੀਨ ਹੋਣਾ ਜਿੱਦਾਂ ਇੱਕ ਵਿਸ਼ਵਾਸੀ ਜਿੱਦਾਂ ਇੱਕ ਬਲੀਵਰ ਆਪਣੇ ਗੁਰੂ ਦੇ ਅਧੀਨ ਹੈ ਯਸ਼ੂ ਮਸੀਹ ਦੇ ਅਧੀਨ ਹੈ ਉਹਦੇ ਵਚਨ ਦੀ ਆਗਿਆਕਾਰੀ ਕਰਦਾ ਇੱਦਾਂ ਪਤਨੀ ਲਈ ਜ਼ਰੂਰੀ ਆ ਕਿ ਉਹ ਆਪਣੇ ਪਤੀ ਦੀ ਆਗਿਆਕਾਰੀ ਕਰੇ ਇਹ ਪਤਨੀ ਦੇ ਲਈ ਜ਼ਰੂਰੀ ਆ ਇੱਕ ਜ਼ਿੰਮੇਵਾਰੀ ਆ ਕਿ ਅਸੀਂ ਉਸ ਜ਼ਿੰਮੇਵਾਰੀ ਦੇ ਪ੍ਰਤੀ ਵਫ਼ਾਦਾਰ ਹੋਈਏ ਜਿੱਥੇ ਪਤਨੀ ਲਈ ਜ਼ਰੂਰੀ ਆ ਉੱਥੇ ਪਤੀ ਲਈ ਵੀ ਜ਼ਰੂਰੀ ਆ ਹਸਬੈਂਡ ਲਈ ਵੀ ਜ਼ਰੂਰੀ ਹੈ
जिथे वाइफ ले जरूरी है उथे हसबैंड ले भी जरूरी है। पढ़िए 25 है, हे पतियो वन परसन दे ले ले दविंदर कुमार दे ले ही नहीं जिसने पति होने के हक नू प्राप्त करना बल्कि उन्हें सारे ले जिन्होंने पहला शादी हो चुकी है जिन्होंने पति होने के हक नू प्राप्त किया है परमेश्वर का वचन उन्हें सारे नू चेतारता है। पढ़िए फिर ध्यान सुनिए, हे पतियो अपनिया पत्नियां दे नाल प्रेम रखो अपनिया पत्नियां दे नाल प्रेम रखो जिदा यीशु मसीह ने कलीसिया नाल प्रेम किया ते अपने जीवन की कुर्बानी सलीब दे उत्ते दे कि ऐदा एक पति ने जरूरी आ कि वह अपनी पत्नी नू प्रेम करे। और जदों जमीनी रिश्ते नातियां दे प्रति असी वफादार होवांगे तो फिर खुदा दे वचन की प्रतिज्ञा आ घोषणा आ प्रोमिस है वादा आ वह बहुत जबरदस्त वादा आ कि तुहानू दोनों जिंदगियां नू परमेश्वर सारी दुनिया ने बरकत का कारण बनाए। परमेश्वर तुहानू ही बरकत नहीं देवेगा बल्कि तुहानू दुनिया के लिए बरकत का कारण बनावेगा जेकर पहला असी परमेश्वर के वचन के प्रति वफादार हाँ तो दूसरी गल जो असी जमीनी रिश्ते नातियां के प्रति वफादार हाँ अपने फर्जा के प्रति वफादार हाँ तो खुदा के वचन की बहुत वड्डी प्रतिज्ञा। यशायाह नबी की पुस्तक 55 अध्याय उहदी 12 ते 13 आयत पढ़िए और ध्यान नाल सुनिए, ਤੁਸੀਂ ਨਿਕਲੋਗੇ ਤਾਂ ਖੁਸ਼ੀ ਨਾਲ ਫਿਰ ਕੀ ਹੋਵੇਗਾ ਫਿਰ ਤੁਸੀਂ ਜਦੋਂ ਘਰੋਂ ਨਿਕਲੋਗੇ ਜਿਸ ਤਰ੍ਹਾਂ ਆਸ ਦਵਿੰਦਰ ਕੁਮਾਰ ਦਾ ਪਰਿਵਾਰ ਸਾਰੇ ਘਰੋਂ ਖੁਸ਼ੀ ਨਾਲ ਨਿਕਲੇ ਕਿਰਨਜੀਤ ਕੌਰ ਦਾ ਪਰਿਵਾਰ ਸਾਰੇ ਘਰੋਂ ਖੁਸ਼ੀ ਨਾਲ ਨਿਕਲੇ ਫਿਰ ਕਲਾਮ ਦੀ ਇਹ ਪ੍ਰਤਿਗਿਆ ਘੋਸ਼ਣਾ ਆ ਪ੍ਰੋਮਿਸ ਹੈ ਬਹੁਤ ਵੱਡਾ ਤੁਸੀਂ ਘਰੋਂ ਨਿਕਲੋਗੇ ਖੁਸ਼ੀ ਦੇ ਨਾਲ ਤੁਹਾਡੀ ਖੁਸ਼ੀ ਦਾ ਕਦੀ ਵੀ ਅੰਤ ਨਹੀਂ। ਸਿਰਫ ਅੱਜ ਦੇ ਦਿਨ ਹੀ ਖੁਸ਼ੀ ਨਹੀਂ, ਖੁਸ਼ੀ ਕੱਲ੍ਹ ਨੂੰ ਵਧਣੀ ਚਾਹੀਦੀ ਹੈ, ਖੁਸ਼ੀ ਇੱਕ ਹਫ਼ਤੇ ਨੂੰ ਵਧਣੀ ਚਾਹੀਦੀ ਹੈ, ਖੁਸ਼ੀ 6 ਮਹੀਨਿਆਂ ਨੂੰ ਹੋਰ ਵਧਣੀ ਚਾਹੀਦੀ ਆ, ਖੁਸ਼ੀ 2024 ਦੇ ਵਿੱਚ ਇਸ ਤੋਂ ਵੀ ਜ਼ਿਆਦਾ ਹੋਣੀ ਮਸਲਾ ਅੱਜ ਦਾ ਨਹੀਂ ਗਾ। ਅੱਜ ਤਾਂ ਆਪਾਂ ਇਕੱਠੇ ਹੋਏ ਹਾਂ, ਸ਼ਾਦੀ ਦੀਆਂ ਸਾਰੀਆਂ ਰਸਮਾਂ ਹੋ ਹੀ ਜਾਣੀਆਂ, ਪਰ ਮਸਲਾ ਆਉਣ ਵਾਲੇ ਸਾਲਾਂ ਦਾ ਅਤੇ ਪੂਰੀ ਜ਼ਿੰਦਗੀ ਦਾ ਹੈ ਕਿ ਪੂਰੀ ਜ਼ਿੰਦਗੀ ਖੁਦਾ ਇਹਨਾਂ ਬੱਚਿਆਂ ਨੂੰ ਸਾਰੀ ਦੁਨੀਆ ਲਈ ਬਰਕਤ ਦਾ ਕਾਰਨ ਬਣਾਵੇ। ਇਸੇ ਲਈ ਕਲਾਮ 'ਚ ਲਿਖਿਆ ਤੁਸੀਂ ਨਿਕਲੋਗੇ ਖੁਸ਼ੀ ਦੇ ਨਾਲ ਅੱਗੇ, ਤੁਸੀਂ ਤੁਰੇ ਜਾਓਗੇ ਸ਼ਾਂਤੀ ਨਾਲ, ਤੁਰੇ ਜਾਂਦਿਆਂ ਦੇ ਕੋਲ ਵੀ ਤੁਹਾਡੇ ਕੋਲ ਸ਼ਾਂਤੀ ਹੋਵੇਗੀ। ਕਈ ਵਾਰੀ ਅਸੀਂ ਇੱਦਾਂ ਦੇ ਸਮੇਂ ਵੀ ਦੇਖਦੇ ਹਾਂ ਕਿ ਪਤੀ ਔਰ ਪਤਨੀ ਤੁਰੇ ਜਾਂਦੇ ਨੇ ਪਰ ਤੁਰੇ ਜਾਂਦੇ ਦੋਨੇ ਲੜਦੇ ਜਾਂਦੇ ਨੇ, ਦੇਖਣ ਵਾਲੇ ਕਹਿੰਦੇ ਹੈ ਹਾਂ ਪਤਾ ਨਹੀਂ ਕੀ ਹੋ ਗਿਆ, ਤੁਰੇ ਜਾਂਦੇ ਵੀ ਲੜਦੇ ਜਾਂਦੇ ਨੇ। ਜਾਂ ਇਹ ਗੱਲ ਹੁੰਦੀ ਆ ਵੀ ਪਹਿਲਾਂ ਤੂੰ ਚਲਾ ਜਾ ਕਿਤੇ ਜਾਣਾ ਤੇ ਬਾਅਦ 'ਚ ਮੈਂ ਸੋਚਦੀ ਹਾਂ ਆਉਣਾ ਕਿ ਨਹੀਂ ਮਗਰ ਆਉਣਾ। ਕਈ ਵਾਰੀ ਇੱਦਾਂ ਦੀਆਂ ਸਥਿਤੀਆਂ ਹੁੰਦੀਆਂ ਪਰ ਖੁਦਾ ਦੇ ਵਚਨ ਦੀ ਘੋਸ਼ਣਾ ਆ ਪ੍ਰਤਿਗਿਆ ਆ ਵਾਅਦਾ ਆ ਪ੍ਰੋਮਿਸ ਹੈ ਤੁਸੀਂ ਘਰੋਂ ਨਿਕਲੋਗੇ ਖੁਸ਼ੀ ਨਾਲ ਤੁਰੇ ਜਾਂਦਿਆਂ ਕੋਲ ਵੀ ਤੁਹਾਡੇ ਕੋਲ ਸ਼ਾਂਤੀ ਹੋਵੇ। ਤੁਹਾਡੀ ਸ਼ਾਂਤੀ ਕਦੇ ਖਤਮ ਨਹੀਂ ਹੋਵੇਗੀ ਜੇ ਪਹਿਲੀ ਗੱਲ ਤੁਸੀਂ ਪਰਮੇਸ਼ਰ ਦੇ ਪ੍ਰਤੀ ਵਫ਼ਾਦਾਰ ਹੋ, ਦੂਸਰੀ ਗੱਲ ਜਦੋਂ ਤੁਸੀਂ ਜ਼ਮੀਨੀ ਰਿਸ਼ਤੇ ਨਾਤਿਆਂ ਦੇ ਪ੍ਰਤੀ ਵਫ਼ਾਦਾਰ ਹੋ, ਅਤੇ ਖੁਦਾ ਗਰੰਟੀ ਨਾਲ ਤੁਹਾਨੂੰ ਸਾਰੀ ਦੁਨੀਆ ਲਈ ਬਰਕਤ ਦਾ ਕਾਰਨ ਬਣਾਵੇਗਾ। ਤੁਸੀਂ ਨਿਕਲੋਗੇ ਖੁਸ਼ੀ ਨਾਲ, ਤੋਰੇ ਜਾਓਗੇ ਸ਼ਾਂਤੀ ਨਾਲ। ਅੱਗੇ ਬੜੀ ਵੱਡੀ ਪ੍ਰਤਿਗਿਆ ਲਿਖੀ ਹੋਈ ਹੈ, ਬਹੁਤ ਵੱਡਾ ਪ੍ਰੋਮਿਸ ਹੈ। ਪੜ੍ਹੀ, ਪਹਾੜ ਤੇ ਟਿੱਬੇ ਤੁਹਾਡੇ ਅੱਗੇ ਖੁੱਲ ਕੇ ਜੈ ਜੈਕਾਰ ਵਜਾਉਣਗੇ, ਪਹਾੜ ਤੇ ਟਿੱਬੇ ਖੁੱਲ ਕੇ ਜੈਕਾਰੇ ਲਾਉਣਗੇ। ਜੈਕਾਰਾ ਬੰਦਾ ਉਦੋਂ ਲਾਉਂਦਾ ਹੈ ਜਦੋਂ ਕਿਤੇ ਫਤਿਹ ਹੋਈ ਹੋਵੇ, ਜੈਕਾਰਾ ਬੰਦਾ ਉਦੋਂ ਲਾਉਂਦਾ ਜਿਹਦੇ ਕਿਤੇ ਖੁਸ਼ੀ ਹੋਵੇ, ਤੇ ਜਦੋਂ ਕਿਤੇ ਗਮ ਹੋਵੇ ਫਿਰ ਤਾਂ ਸਿਰਫ ਪਿੱਟ ਸਿਆਪਾ ਹੈ। ਪਰ ਜੈਕਾਰਾ ਕਦੋਂ ਲਾਇਆ ਜਾਂਦਾ? ਜਿੱਦਾਂ ਆਪਾਂ ਲਾਉਂਦੇ ਹਾਲੇਲੂਇਆ, ਖੁਸ਼ੀ 'ਚ ਲਾਉਂਦੇ ਹਾਂ, ਫਤਿਹ 'ਚ ਲਾਉਂਦੇ ਹਾਂ, ਆਨੰਦ 'ਚ ਲਾਉਂਦੇ ਹਾਂ। ਲਿਖਿਆ ਫਿਰ ਪੜ੍ਹੀਏ ਸਾਹਿਤ,
ਤੁਹਾਡੇ ਅੱਗੇ ਖੁੱਲ ਕੇ ਜਕਾਰੇ ਵਜਾਉਣਗੇ। ਪਹਾੜ ਤੇ ਟਿੱਬੇ, ਗੱਲ ਪਹਾੜਾਂ ਤੇ ਟਿੱਬਿਆਂ ਦੀ ਨਹੀਂ, ਗੱਲ ਇਨਸਾਨੀ ਜ਼ਿੰਦਗੀ ਦੀ ਹੈ। ਦੋ ਤਰ੍ਹਾਂ ਦੇ ਲੋਕ ਨੇ, ਇੱਕ ਉੱਚੇ ਲੋਕ, ਇੱਕ ਨੀਵੇਂ ਲੋਕ, ਇੱਕ ਅਮੀਰ ਲੋਕ, ਇੱਕ ਗਰੀਬ ਲੋਕ, ਇੱਕ ਪਹਾੜ ਤੇ ਇੱਕ ਟਿੱਬੇ। ਪਹਾੜਾਂ ਤੇ ਵੀ ਕੁਛ ਨਹੀਂ ਹੁੰਦਾ ਤੇ ਟਿੱਬਿਆਂ ਵਿੱਚ ਵੀ ਕੁਛ ਨਹੀਂ ਹੁੰਦਾ। ਜਿਹਨਾਂ ਜ਼ਿੰਦਗੀਆਂ 'ਚ ਖੁਦਾ ਦਾ ਫਜ਼ਲ ਨਹੀਂ, ਜਿਹਨਾਂ ਜ਼ਿੰਦਗੀਆਂ 'ਚ ਖੁਸ਼ਹਾਲੀ ਨਹੀਂ, ਜਿਹਨਾਂ ਜ਼ਿੰਦਗੀਆਂ 'ਚ ਅਸਮਾਨੀ ਖੁਸ਼ੀ ਨਹੀਂ ਗੀ, ਸਰਵ ਸ਼ਕਤੀਮਾਨ ਪਰਮੇਸ਼ਰ ਤੁਹਾਡੇ ਦੁਆਰਾ ਉਹਨਾਂ ਜ਼ਿੰਦਗੀਆਂ 'ਚ ਵੀ ਖੁਸ਼ੀ ਪ੍ਰਗਟ ਕਰੇਗਾ। ਪਹਾੜ ਤੇ ਟਿੱਬੇ ਖੁੱਲ ਕੇ ਜੈਕਾਰੇ ਲਾਉਣਗੇ। ਸਿੱਧੇ ਲਫ਼ਜ਼ਾਂ 'ਚ ਉੱਚੇ ਲੋਕ, ਨੀਵੇਂ ਲੋਕ ਵੀ ਤੁਹਾਡੇ ਨਾਲ ਮਿਲ ਕੇ ਖੁਦਾ ਦੀਆਂ ਰਹਿਮਤਾਂ ਦੇ ਹੱਕਦਾਰ ਬਣਨਗੇ, ਜੇਕਰ ਤੁਸੀਂ ਖੁਦਾ ਦੇ ਪ੍ਰਤੀ ਵਫ਼ਾਦਾਰ ਹੋ ਤੇ ਜ਼ਮੀਨੀ ਰਿਸ਼ਤੇ ਨਾਤਿਆਂ ਦੇ ਪ੍ਰਤੀ ਵਫ਼ਾਦਾਰ ਹੋ। ਖੁਸ਼ੀ ਤੁਹਾਡੇ ਕੋਲ ਨਹੀਂ ਹੋਵੇਗੀ, ਬਲਕਿ ਖੁਦਾ ਤੁਹਾਡੇ ਦੁਆਰਾ ਦੁਨੀਆਂ ਨੂੰ ਵੀ ਖੁਸ਼ੀ ਪ੍ਰਦਾਨ ਕਰੇਗਾ, ਸੰਸਾਰ ਨੂੰ ਵੀ ਆਪਣੇ ਆਨੰਦ ਦੇ ਨਾਲ ਭਰੇਗਾ। ਪਹਾੜ ਤੇ ਟਿੱਬੇ ਖੁੱਲ ਕੇ ਜੈਕਾਰੇ ਲਾਉਣਗੇ। ਅੱਗੇ ਅਤੇ ਖੇਤ ਦੇ ਸਾਰੇ ਰੁੱਖ ਤਾਲੀਆਂ ਵਜਾਉਣਗੇ। ਖੇਤ ਦੇ ਸਾਰੇ ਰੁੱਖ, ਬਿਰਸ਼, ਦਰਖਤ, ਰੁੱਖਾਂ ਨੇ ਕੀ ਤਾਲੀ ਵਜਾਉਣੀ ਆ? ਇਹ ਇਨਸਾਨਾਂ ਦੀ ਜ਼ਿੰਦਗੀ ਦਾ ਚਿੱਤਰ ਹੈ। ਖੇਤ ਦੇ ਸਾਰੇ ਰੁੱਖ ਤਾਲੀਆਂ ਵਜਾਉਣਗੇ, ਸਾਰੀ ਦੁਨੀਆ ਤੁਹਾਡੇ ਨਾਲ ਮਿਲ ਕੇ ਖੁਸ਼ੀਆਂ ਮਨਾਵੇਗੀ। ਤਾਲੀ ਸਿਰਫ ਖੁਸ਼ੀ 'ਤੇ ਵਜਾਈ ਜਾਂਦੀ ਹੈ। ਆਰਾਧਨਾ ਕਰਨ ਵਾਲੀ ਟੀਮ ਵੀ ਕਹਿ ਰਹੀ ਸੀ ਵੀ ਦਿਲ ਖੋਲ੍ਹ ਕੇ ਤਾਲੀ ਵਜਾਓ। ਤਾਲੀ ਦਾ ਮਤਲਬ ਖੁਸ਼ੀ ਦੇ ਨਾਲ ਖੁਦਾ ਦੀ ਮਹਿਮਾ ਕਰੋ। ਪਿਛਲੇ ਸਮੇਂ ਨੂੰ ਅਸੀਂ ਜੇਕਰ ਦੇਖੀਏ, ਪੰਜਾਬ ਦੇ ਵਿੱਚ ਇਹ ਹੁੰਦਾ ਸੀ, ਜਦੋਂ ਕਿਤੇ ਵਿਆਹ ਸ਼ਾਦੀ ਹੁੰਦੀ ਸੀ, ਪਿੱਛੇ 35-40 ਸਾਲ ਅਸੀਂ ਮਗਰ ਨੂੰ ਜਾਈਏ, ਅਤੇ ਵਿਆਹ ਜਿਸ ਘਰ 'ਚ ਹੁੰਦਾ ਸੀ, ਹਫ਼ਤਾ 10-10 ਦਿਨ, 15-15 ਦਿਨ ਉਸ ਘਰ ਦੇ ਵਿੱਚ ਗਿੱਧਾ ਪਾਇਆ ਜਾਂਦਾ ਸੀ। ਅਤੇ ਗਿੱਧਾ ਕਾਹਦੇ ਨਾਲ ਪਾਇਆ ਜਾਂਦਾ? ਬੋਲੀਏ, ਕੰਨ ਬੋਲਦੇ ਨਹੀਂ ਅਤੇ ਤਾਲੀ ਕੰਨ ਵਜਾਈ ਜਾਂਦੀ। ਇਹਨੂੰ ਕਹਿੰਦੇ ਡਿਜੀਟਲ, ਸਿਰਫ ਹੱਥ ਉਹੀ ਹੈ। ਪਹਿਲਾਂ ਗਿੱਧਾ ਕਹਿੰਦੇ ਸੀ ਅਤੇ ਹੁਣ ਇਹਨੂੰ ਕੀ ਕਹਿੰਦੇ ਆ? ਤਾਲੀ। ਅਤੇ ਕਲਾਮ 'ਚ ਵੀ ਲਿਖਿਆ, ਖੇਤ ਦੇ ਸਾਰੇ ਲੋਕ ਤੁਹਾਡੇ ਨਾਲ ਮਿਲ ਕੇ ਤਾਲੀਆਂ ਵਜਾਉਣਗੇ, ਸਾਰੀ ਦੁਨੀਆ ਦੇ ਲੋਕ ਤੁਹਾਡੇ ਨਾਲ ਮਿਲ ਕੇ ਖੁਸ਼ੀਆਂ ਮਨਾਉਣਗੇ। ਤੁਹਾਨੂੰ ਹੀ ਰੱਬ ਖੁਸ਼ੀ ਨਹੀਂ ਦੇਵੇਗਾ, ਬਲਕਿ ਤੁਹਾਡੇ ਦੁਆਰਾ ਦੁਨੀਆ ਵੀ ਖੁਸ਼ੀ ਪ੍ਰਾਪਤ ਕਰੇਗੀ। ਕਦੋਂ? ਜਦੋਂ ਤੁਸੀਂ ਪਰਮੇਸ਼ੁਰ ਦੇ ਪ੍ਰਤੀ ਵਫ਼ਾਦਾਰ ਹੋ ਅਤੇ ਜਦੋਂ ਜ਼ਮੀਨੀ ਰਿਸ਼ਤੇ ਨਾਤਿਆਂ ਦੇ ਪ੍ਰਤੀ ਵਫ਼ਾਦਾਰ ਹੋ। ਅੱਗੇ ਪੜ੍ਹੋ। ਕੰਡਿਆਂ ਦੇ ਥਾਂ ਸਰੂ ਉੱਗੇਗਾ। ਸਰੂ ਦਾ ਜਿਹੜਾ ਬੂਟਾ ਆ, ਇਹ ਹਰੇ ਰੰਗ ਦਾ ਸਿੱਧਾ ਅਸਮਾਨ ਵੱਲ ਨੂੰ ਜਾਂਦਾ, ਉਹਦੀ ਆਪਣੀ ਸ਼ਾਨ ਹੈ। ਕੰਡਿਆਂ ਦੇ ਥਾਂ ਸਰੂ ਉੱਗੇਗਾ, ਬਦਨਾਮੀ ਦੀ ਜਗ੍ਹਾ ਪਰਮੇਸ਼ੁਰ ਤੁਹਾਨੂੰ ਇੱਜ਼ਤ ਵਾਲੇ ਬਣਾਵੇ, ਘਾਟੇ ਦੀ ਜਗ੍ਹਾ ਪਰਮੇਸ਼ੁਰ ਤੁਹਾਡਾ ਵਾਧਾ ਕਰੇਗਾ। ਕੰਡਿਆਂ ਦੇ ਥਾਂ ਸਰੂ ਉੱਗੇਗਾ, ਬਦਨਾਮੀ ਦੀ ਜਗ੍ਹਾ ਖੁਦਾ ਇੱਜ਼ਤ ਵਾਲੇ ਬਣਾਵੇਗਾ। ਇਸੇ ਲਈ ਮਸੀਹ ਭਾਈਚਾਰੇ ਦੇ ਵਿੱਚ ਇੱਕ ਭਜਨ ਗਾਇਆ ਜਾਂਦਾ, ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ। ਇੱਜ਼ਤ ਉਹ ਵਧਾਉਂਦਾ ਆ, ਅਤੇ ਕਿੱਦਾਂ ਵਧਾਊਗਾ? ਕੰਡਿਆਂ ਦੇ ਥਾਂ ਸਰੂ ਉੱਗੇਗਾ। ਜਿੱਦਾਂ ਦੀ ਸਰੂ ਦੇ ਬੂਟੇ ਦੀ ਸ਼ਾਨ ਹੈ, ਇੱਦਾਂ ਦੀ ਸ਼ਾਨ, ਇੱਦਾਂ ਦਾ ਇੱਜ਼ਤ, ਇੱਦਾਂ ਦਾ ਮਾਣ ਪਰਮੇਸ਼ੁਰ ਉਹਨਾਂ ਜ਼ਿੰਦਗੀਆਂ ਨੂੰ ਪ੍ਰਦਾਨ ਕਰਦਾ ਜਿਹੜੀਆਂ ਜ਼ਿੰਦਗੀਆਂ ਪਰਮੇਸ਼ੁਰ ਦੇ ਪ੍ਰਤੀ ਅਤੇ ਜਿਹੜੀਆਂ ਜ਼ਿੰਦਗੀਆਂ ਜ਼ਮੀਨੀ ਰਿਸ਼ਤੇ ਨਾਤਿਆਂ ਦੇ ਪ੍ਰਤੀ ਵਫ਼ਾਦਾਰ ਹੈ। ਅੱਗੇ ਪੜ੍ਹੋ। ਮਹਿੰਦੀ ਦੀ ਥਾਂ ਮਹਿੰਦੀ ਉੱਗੇਗੀ। ਇਹ ਮਹਿੰਦੀ ਦਾ ਕਾਮ ਯੋਗਦਾਨ ਆ ਵਿਆਹ 'ਚ। ਕਈ ਵਾਰ ਕਿਸੇ ਨਾਲ ਗੱਲ ਕੀਤੀ ਜਾਂਦੀ ਹੈ ਵੀ ਇਹ ਤੁਸੀਂ ਮਹਿੰਦੀ ਲਾਈ ਹੈ, ਇਹਦਾ ਕੀ ਕਾਰਨ ਹੈ? ਕਹਿੰਦੀ ਜੇ ਸਾਡੇ ਗੁਆਂਢੀਆਂ ਦੇ ਵਿਆਹ ਸੀਗਾ, ਉਹਨਾਂ ਨੇ ਮਹਿੰਦੀ ਲਾਉਣ ਵਾਲੇ ਬੁਲਾ ਲਏ ਅਤੇ ਅਸੀਂ ਵੀ ਵਿਆਹ, ਸਾਡੀ ਵਿਆਹ ਆ, ਅਸੀਂ ਵੀ ਮਹਿੰਦੀ ਲਾਉਣ ਵਾਲੇ ਬੁਲਾ ਲਏ। ਪਤਾ ਹੁੰਦਾ ਹੀ ਨਹੀਂ ਕਈ ਵਾਰੀ ਵੀ ਮਹਿੰਦੀ ਦਾ ਮਤਲਬ ਕੀ ਹੈ। ਮਹਿੰਦੀ ਦਾ ਮਤਲਬ ਹੈ ਕਿ ਕਈਆਂ ਨੇ ਲੱਗੀ ਹੋਣੀ ਹੈ, ਪਰ ਇਹਦਾ ਮਤਲਬ ਕੀ ਹੈ?
सिर्फ इन्ना की होना वे हाँ जी ब्याह लाने पर बाइबल लिखा जी हजारा साल पहला खुदा का वचन पवित्र आत्मा के द्वारा लिखा गया इस बड़ी वड्डी गल लिखी गई है मरे के थां मेहंदी होवेगी गम की जगह खुशी होगी गम की जगह यह मेहंदी जी हथां लाई जाती है यह कुछ दिनों बाद आपे ही लिख जाती है पर इतने रब का बंदा उस मेहंदी की गल करता है जी खुदा की मुहब्बत की रंगत चढ़ जाती है इस मेहंदी का इशारा खुदा की मुहब्बत की रंगत बन है जेडे लिखिया कलाम च पढ़िए और ध्यान न सुनिए परमेश्वर लई नाम ते संदीपक निशान होवेगा जो कदी भी मिटेगा जेडी खुशी सरजनहारा दिंदा जेड़ा आनंद सरजनहारा दिंदा वो जिंदगी चो कदी भी खत्म जेडी आ मेहंदी आ एक कुछ दिनों बाद आपे ही नथ जानी है पर जिन्हां जिंदगियां खुदा की मुहब्बत की रंगत चढ़ जाती है दुनिया की कोई ताकत भी उन्होंने खुशी को खत्म कर उन्होंने खुशी सदा ही बनी रहती है परमेश्वर उन्होंने जिंदगियों पूरे वाद लई सारी दुनिया के बरकत का कारण बनाता इसलिए जो असी परमेश्वर के वचन के प्रति वफादार हाँ तो जमीनी रिश्ते नात्या के प्रति वफादार हाँ तो परमेश्वर फिर सानू सारी दुनिया की बरकत का कारण बनाता आओ असी अखा बंद करिए परमेश्वर के दासां दे नाल मिलके पास्टर जी नाल मिलके प्रार्थना करांगे मेरे आसमान के ताए पर आपने साथ और जरूर दे देता इलोहिम यहोवा यीशु नासरी के पवित्र नाम प्रभु जी आज प्रभु जी इस खुशी के मौके पर प्रभु जी ऐसे वेडिंग कपल प्रभु जी दविंदर किरण जी प्रभु जी आज ऐसे ब्लेस करते अनॉइंट करते प्योरीफाई करते सील कर दें प्रभु जी तुम्हारे पुत्र भाव के नाम कि प्रभु जी इन दिन जिंदगियों के विच खाप जाएंगे तरक्कियां और बरकतें देंगे प्रभु जी इन्हें हर एक कदम दे अगे प्रभु जी थोड़ी पवित्र रोशनी हो प्रभु जी अच दो नहीं अच एक क्या और प्रभु जी तुम क्या वा जहां दो वा जहां तीन हैं मैं थोड़े नाल प्रभु जी अच इस जोड़ी को प्रभु जी थोड़ी ब्लैसिंग और अनॉइंटिंग इन्होंने नाल दुख के समय कष्ट के समय जिंदगी त्याग के साथ दोगे
सारी तारीफ दी आई खुदा बारे शक्तिमान प्रभु जब एक दूजे पहनाओ फजल जलाल सदा ही बनिया रहे जिन्होंने तुहाडी हजूरी दे विच इकरार कीता है ते मंग करता तुहाडा फजल बनिया रहे यीशु दे नाम महान पिता तेरी आशीष इन्हां जिंदगियां ते बनी रहे अपनी कृपा बहाल करो ते आने वाले समय तुहाडे वड्डे फजल दे नाल भरपूर यीशु दे नाम धरती ते शांति ट्रस्ट के मुखी होने के नाते मैं दविंदर कुमार नूं पति होने का हक प्रदान करता और बेटी किरणजीत कौर नूं पत्नी होने का हक प्रदान करता खुदा बरकत ते भी वड्डी कृपा करे आने वाले सारे समय इन्हां जिंदगियां दी बरकत वाली हो शादी दी रस्मां हो चुकी हैं खुदा बरकत देवे और वड्डी कृपा करे ते उन्हां दा सारा समा इन्हां जिंदगियां दी बरकत वाला हो